ਅਕਾਲ ਜੀ, ਮੈਂ ਹਰਮਨਜਰ ਮੁੱਖ ਪ੍ਰਬੰਧਕ ਭਾਈ ਕਨੇਜਾ ਜੀ ਸ਼੍ਰੀ ਰੋਹਰ ਸੁਸਾਇਟੀ ਨਕੋਦਰ। ਨਹੀਂ ਜੀ, ਇਹ ਅਸੀਂ ਇਕੱਲਿਆਂ ਹੀ, ਸਾਡੀ ਸੁਸਾਇਟੀ ਦੇ ਸਾਰੇ ਸਹਿਯੋਗ ਨਾਲ ਭਾਈ ਕਨੇਜਾ ਜੀ ਸ਼੍ਰੀ ਰੋਹਰ ਸੁਸਾਇਟੀ ਨੇ ਵਾਟਰ ਕੂਲਰ ਲਗਵਾਏ ਆ। ਇਹ ਵਧਦੀ ਹੋਈ ਗਰਮੀ ਨੂੰ ਦੇਖਦਿਆਂ ਹੋਇਆ ਅਸੀਂ ਫਿਲਟਰ ਵਾਟਰ ਦੀ ਸੇਵਾ ਕੀਤੀ। ਇਹ ਕੀ ਪਲਾਨ ਹੈਗਾ ਆਪਣਾ ਅੱਗੇ ਵੀ? ਅਸੀਂ ਹੁਣ ਵਿਡੋ ਪੈਨਸ਼ਨ ਸ਼ੁਰੂ ਕਰ ਰਹੇ ਹਾਂ, ਬਹੁਤ ਜਲਦ ਅਸੀਂ ਵਿਡੋ ਪੈਨਸ਼ਨ ਸ਼ੁਰੂ ਕਰਾਂਗੇ ਲੇਡੀਜ਼ ਦੀ। ਠੀਕ ਹੈ ਜੀ। ਪਿੰਡਾਂ ਦੀ ਇਕੱਲੇ ਸ਼ਹਿਰ ਨਹੀਂ, ਸ਼ਹਿਰ ਨਕੋਦਰ ਸ਼ਹਿਰ ਦੇ ਵਿੱਚ? ਹਾਂਜੀ, ਪਹਿਲਾਂ ਨਕੋਦਰ ਸ਼ਹਿਰ ਦੇ ਵਿੱਚ ਕਰਾਂਗੇ, ਫਿਰ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਮਿਲਦੀ ਜਾਊਗੀ, ਜੇ ਕੋਈ ਪਿੰਡਾਂ ਵਿੱਚ ਵੀ ਲੈਣਾ ਚਾਹੂਗਾ ਉਹਨਾਂ ਨੂੰ ਵੀ ਦੇਵਾਂਗੇ। ਅਤੇ ਜੇ ਸਕੂਲਾਂ ਪਿੰਡਾਂ ਦੇ ਵਿੱਚ ਸਕੂਲ ਹੈ ਜਾਂ ਸ਼ਹਿਰ ਦੇ ਵਿੱਚ ਸਕੂਲ, ਉਹਨਾਂ ਬੱਚਿਆਂ ਬਾਰੇ ਵੀ ਕੁਛ ਸੋਚਿਆ? ਹਾਂਜੀ, ਅਸੀਂ ਗਰੀਬ ਪਰਿਵਾਰ ਦੇ ਜਿਹੜੇ ਕਈ ਲੜਕੀ ਨੂੰ ਨਹੀਂ ਪੜ੍ਹਾ ਸਕਦੇ, ਅਸੀਂ ਉਹ ਪੂਰੇ ਪੂਰੇ ਲੜਕੀਆਂ ਦਾ ਖਰਚਾ ਚੁੱਕਿਆ ਕਰਾਂਗੇ। ਮੈਂ ਪ੍ਰੇਮ ਸਾਗਰ ਸ਼ਰਮਾ, ਭਾਈ ਕਨੀਆ ਆਸ਼ੀਰਵਾਦ ਸੁਸਾਇਟੀ ਦੇ ਪੈਟਰਨ ਹੋਣ ਦੇ ਨਾਤੇ ਅੱਜ ਅਸੀਂ ਆਪਣੇ ਪ੍ਰੋਗਰਾਮ ਦੇ ਮੁਤਾਬਕ ਜਿਹੜੇ ਕੰਮ ਪਿਛਲੇ ਕੁਛ ਸਮੇਂ ਤੋਂ ਅਸੀਂ ਕਰੋਨਾ ਕਰਕੇ ਨਹੀਂ ਕਰ ਸਕੇ ਸੀਗੇ, ਜਾਂ ਸਾਡੇ ਜਿਹੜੇ ਸੰਸਥਾਪਕ ਸੀਗੇ ਸ਼੍ਰੀ ਭੁਪਿੰਦਰ ਨਿੱਜਰ ਜੀ, ਉਹਨਾਂ ਦੀ ਅਚਾਨਕ ਡੈਥ ਹੋਣ ਤੋਂ ਬਾਅਦ ਸਾਡੇ ਕੰਮ ਰੁਕ ਗਏ ਸੀਗੇ। ਹੁਣ ਦੁਬਾਰਾ ਫਿਰ ਉਹਨਾਂ ਦਾ ਬੇਟੇ ਹਰਮਨ ਨਿੱਜਰ ਬਹੁਤ ਹੀ ਤਤਪਰ ਹੋ ਕੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਅਸੀਂ ਫਿਰ ਦੁਬਾਰਾ ਉਹਨਾਂ ਦੀਆਂ ਜਿਹੜੀਆਂ ਵੀ ਆ ਅਧੂਰੀਆਂ ਗੱਲਾਂ ਸੀਗੀਆਂ ਉਹਨਾਂ ਨੂੰ ਪੂਰਾ ਕਰਨ ਵਾਸਤੇ, ਜਿਸ ਤਰ੍ਹਾਂ ਅਸੀਂ ਉਹ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਰਹੇ ਹਾਂ, ਇਸ ਵਾਰ ਫਿਰ ਹੁਣ ਸਿਵਲ ਹੋਸਪਿਟਲ ਨਕੋਦਰ ਦੇ ਵਿੱਚ ਪਾਣੀ ਦਾ ਬਹੁਤ ਇੱਥੇ ਦੇਖ ਰਹੇ ਸੀਗੇ, ਕਮੀ ਸੀਗੀ ਆਉਣ ਜਾਣ ਵਾਲਿਆਂ ਵਾਸਤੇ, ਪਾਣੀ ਦੀ ਕਮੀ ਸੀ, ਗਰਮੀ ਦਾ ਕਹਿਰ ਸੀਗਾ। ਸੋ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਹੋਸਪਿਟਲ ਵਾਲਿਆਂ ਦੀ ਰਿਕੁਐਸਟ ਦੇ ਉੱਤੇ ਭਾਈ ਕਨੇਜਾ ਆਸ਼ੀਰਵਾਦ ਸੁਸਾਇਟੀ ਨਕੋਦਰ ਦੇ ਸਾਰੇ ਮੈਂਬਰਾਂ ਨੇ ਇਹ ਫੈਸਲਾ ਕੀਤਾ ਕਿ ਇਹ ਜਿਹੜੀ ਹੈਗੀ ਆ ਟੈਂਕੀ ਇੱਥੇ ਰੱਖੀ ਜਾਵੇ, ਔਰ ਜਿਹੜਾ ਹੈਗਾ ਪਿਓਰ ਵਾਟਰ ਜਿਹੜਾ ਹੈਗਾ ਮਿਲਿਆ ਕਰੇਗਾ ਹਰ ਇੱਕ ਨੂੰ, ਤਾਂ ਕਿ ਗਰਮੀ ਦੇ ਸਾਰੇ ਨਿਜਾਤ ਪਾਉਣਗੇ। ਔਰ ਇਹ ਇੱਕ ਅੱਛਾ ਉਪਰਾਲਾ ਹੈ, ਪਾਣੀ ਜਿਹੜਾ ਹੈ ਕਿ ਆਮ ਤੌਰ 'ਤੇ ਗਰਮੀਆਂ ਦੇ ਵਿੱਚ ਬਹੁਤ ਘਾਟ ਹੋ ਜਾਂਦੀ ਹੈ, ਪਾਣੀ ਦੀ ਸਵੀਰ ਲੱਗਣਾ ਇੱਕ ਬਹੁਤ ਹੀ ਅੱਛਾ ਕੰਮ ਹੈ। ਅਸੀਂ ਇਸੇ ਤਰ੍ਹਾਂ ਹੀ ਹੋਰ ਵੀ ਸਮਾਜਿਕ ਕਈ ਕੰਮ ਕਰਦੇ ਹਾਂ, ਗਰੀਬ ਬੱਚਿਆਂ ਦੀਆਂ ਫੀਸਾਂ ਵਾਸਤੇ ਵੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ, ਜਾਂ ਕਿਸੇ ਵਿਡੋ ਵਾਸਤੇ ਉਹ ਜੋ ਪੈਨਸ਼ਨ ਹੈ ਉਹ ਸਕੀਮ ਸਾਡੀ ਚੱਲਦੀ ਹੈ। ਅਗਰ ਕੋਈ ਜ਼ਰੂਰਤਮੰਦ ਹੋਵੇ, ਪ੍ਰਧਾਨ ਜਾਂ ਸੰਸਥਾਪਕ ਸਾਡੇ ਹਰਮਨ ਨਿੱਜਰ ਨੂੰ ਐਪਲੀਕੇਸ਼ਨ ਦੇਣ, ਅਸੀਂ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹਨਾਂ ਨੂੰ ਪ੍ਰੋਪਰ ਜਿਹੜੀ ਹੈਗੀ ਆ ਮੰਥਲੀ ਪੈਨਸ਼ਨ ਦਾ ਅਰੇਂਜਮੈਂਟ ਕਰਾਂਗੇ। ਔਰ ਕੋਈ ਵੀ ਸਾਡੇ ਜ਼ਰੂਰਤਮੰਦ ਲੋਕ ਕਿਸੇ ਤਰ੍ਹਾਂ ਦੇ ਨਾਲ ਸਾਨੂੰ ਅਪਰੋਚ ਕਰਨਗੇ ਤਾਂ ਅਸੀਂ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਸੁਸਾਇਟੀ ਹਮੇਸ਼ਾ ਹੀ ਤਤਪਰ ਰਹੇਗੀ। 5-6 ਸੈੱਟਾਂ ਲਈ ਟੋਟਲ ਲਗਾਉਣੇ ਆ, ਅਤੇ 2 ਅਸੀਂ ਲਗਾ ਦਿੱਤੇ ਅਸੀਂ। ਠੀਕ ਹੈ ਜੀ। ਬਾਕੀ ਅਸੀਂ ਟ੍ਰੀ ਪਲਾਂਟੇਸ਼ਨ ਅਸੀਂ ਕਾਫੀ ਕੀਤੀ ਹੈ, ਔਰ ਸਮੇਂ ਦੇ ਉੱਤੇ ਅਸੀਂ ਕੁਛ ਅਸੀਂ ਹੁਣ ਪੱਖੇ ਵੀ ਦੇਣੇ ਆ, ਗਰਮੀ ਦਾ ਬਹੁਤ ਹੀ ਕਹਿਰ ਹੋ ਰਿਹਾ ਵਾ, ਕੁਝ ਜਗ੍ਹਾ 'ਤੇ ਪੱਖਿਆਂ ਦੀ ਜ਼ਰੂਰਤ ਹੈ, ਉਹਨਾਂ ਪੱਖਿਆਂ ਨੂੰ ਵੀ ਅਸੀਂ ਸਪਲਾਈ ਕਰਾਂਗੇ।